ਕਿ ਜਿਸ ਲੈਂਕਾ ਹੈ ਨਾ ਜੋੜਾ ਅੰਡੇ ਦੇਣਾ ਉਹ ਕੋਇਲ ਤਾੜ ਹੀ ਬੈਠੀ ਹੋਣੀ ਕਿ ਕਿਹੜਾ ਲੈਂਕਾ ਜਾਂ ਕਾਂ ਅੱਗੇ ਪਿੱਛੇ ਅਸੀਂ ਅੰਡੇ ਪੰਸਦ ਸੀ ਜਾਈਏ ਆਪਣੇ ਅੰਡੇ ਦੇ ਸਾਂ ਕਿਉਂ ਕੋਇਲ ਦੀ ਫਿਤਰਤ ਹੈ ਕਿ ਉਹ ਚਲਾਕ ਹੈ ਉਹ ਆਪਣੇ ਬੱਚੇ ਕਦੇ ਆਪੋ ਨਹੀਂ ਕੱਢਣੀ ਉਹ ਕਾਂ ਨੂੰ ਦਵਾਉਣੀ ਇਸ ਚੀਜ਼ ਦੀ ਅਕਾਸੀ ਕੀਤੀ ਕਿ ਕਾਂ ਕਿਤਨਾ ਸਾਦਾ ਹੈ ਲੋਕਾਂ ਨੇ ਕਾਂ ਸਿਆਣਾ ਹੋਣਾ ਲੇਕਿਨ ਕਾਂ ਦੀ ਕਿਤਨੀ ਸਾਦਗੀ ਹੈ ਕੋਇਲ ਦੀ ਕਿਤਨੀ ਚਲਾਕੀ ਹੈ ਭਾਈ ਮੁਬੀਨ ਜੀ ਕਿ ਬੇਖਬਰੀ ਦੇ ਵਿੱਚ ਕੀ ਦੱਸਾਂ ਬੱਚਾ ਕੋਇਲ ਦਾ ਕਾਂ ਜਵਾਨ ਕੀਤਾ ਮੂੰਹ ਭਰ ਭਰ ਚੋਗ ਖਲਾਈ ਉਸਨੂੰ ਉਸਤਾਰ ਇੱਕ ਪੂਰਾ ਅਰਮਾਨ ਕੀਤਾ ਲਗੇ ਪਰ ਢਾਰੀ ਉਹ ਮਾਰ ਗਿਆ ਕਿਤਨਾ ਕਾਂ ਦਾ ਕੋਇਲ ਨੁਕਸਾਨ ਕੀਤਾ ਕਾਂ ਵੇਖਦਾ ਸੋਚਦਾ ਰਹਿ ਗਿਆ ਉਸ ਅਯਾਨ ਜਦ ਆਪਣਾ ਖਾਨਦਾਨ ਕੀਤਾ ਜਿਸ ਤਰ੍ਹਾਂ ਕਾਂ ਕੀ ਪਤਾ ਲਗਾ ਭਾਈ ਇਹ ਮਾੜੀ ਨਸਲ ਹੀ ਨਹੀਂ ਇਹ ਕੋਈ ਹੋਰ ਨਸਲ ਹੈ ਕਾਂ ਵੇਖਦਾ ਸੋਚਦਾ ਰਹਿ ਗਿਆ ਉਸ ਅਯਾਨ ਜਦ ਆਪਣਾ ਖਾਨਦਾਨ ਕੀਤਾ ਸਾਰੀ ਮਿਹਨਤ ਵਫਾ ਤੇ ਫੇਰ ਪਾਣੀ ਨਾ ਲਜਪਾਲੀ ਦਾ ਕੋਇਲ ਧਿਆਨ ਕੀਤਾ ਕੀਤਾ ਕਾਂ ਨਾਲ ਕੋਇਲ ਜੋ ਅਲੀ ਅਮਜ਼ਾ ਇਹਨੇ ਮੇਰੇ ਨਾਲ ਮੇਰੇ ਜਨਾਨ ਕੀਤਾ ਇਹ ਮੈਂ ਖਸੂਸਨ ਲੈ ਮਸੂਰ ਆਪਣੇ ਦੋਸਤ ਨੇ ਮਤੁੱਲਾ ਗੁਜਰ ਨੇ ਜਿਤਨੇ ਵੀ ਬਹਾਲਫ ਹੈ ਉਹਨੇ ਨਜ਼ਰ ਕਰਸਾਂ ਔਰ ਐਲਾਨੀਆਂ ਕਰਸਾਂ ਕਿ ਖੋਜ ਅੱਲਾ ਲਈ ਵਫਾ ਕਰਦੇ ਯਾਰੀ ਲਾ ਕੇ ਕਦੇ ਵੀ ਤੋੜਦੇ ਨਹੀਂ ਜਿੱਥੇ ਲਾ ਲੈਂਦੇ ਉੱਥੇ ਨਿਭਾ ਜਾਂਦੇ ਨਵੇਂ ਨਵੇਂ ਪਾਸੇ ਕਦੇ ਲੋੜਦੇ ਨਹੀਂ ਜਿੱਥੇ ਲਾ ਲੈਂਦੇ ਉੱਥੇ ਨਿਭਾ ਜਾਂਦੇ ਨਵੇਂ ਨਵੇਂ ਪਾਸੇ ਕਦੇ ਲੋੜਦੇ ਨਹੀਂ ਕਦੇ ਜਾਨ ਕੁਰਬਾਨ ਮੈਦਾਨ ਅੰਦਰ ਛੋੜ ਮੈਦਾਨ ਤੇ ਕਦੇ ਵੀ ਤੋੜਦੇ ਨਹੀਂ ਜਾਂਦੇ ਗੌਰ ਤੱਕ ਨਾਲ ਅਲੀ ਅਮਦਾ ਨਸਲੀ ਰਾਹ ਵਿੱਚ ਕਦੇ ਵੀ ਛੋੜਦੇ ਨਹੀਂ ਮਿਹਰਬਾਨੀ ਜੀ ਮਨ ਬੁਰਾ ਤੁਰਾ ਯਤਨ ਤਾਨੇ ਮਨ ਬੁਰਾ ਤੁਰਾ ਯਤਨ ਤਾਨੇ ਪਿਆ ਮੋਰੀ ਪ੍ਰੀਤ ਕੋ ਤੋੜੀਓ ਨਾ ਬੁਲਬੁਲ ਤਬਾ ਤਰਾ ਨੇ ਅਲਾਪ ਰਹੀਓ ਵਸਿਓ ਦੇਸ ਪਰਦੇਸ ਨੂੰ ਮੋੜੀਓ ਨਾ ਸੁਰਸਾਤ ਸਰਿਕਾ ਸਾਧ ਖੋਲੇ ਤੋੜ ਰਾਗ ਵਰਾਗ ਕਰ ਤੋੜੀਓ ਨਾ ਖਾਇਓ ਰੇ ਕਲੰਦਰ ਜਬ ਸਹਿਮ ਜਾਇਓ ਸਾਜਨ ਸਾਥ ਨਿਭਾਇਓ ਸੰਗ ਛੋੜੀਓ ਨਾ ਸਾਜਨ ਸਾਥ ਨਿਭਾਇਓ ਸੰਗ ਛੋੜੀਓ ਨਾ